हेलो, वेलकम टू ऑल ऑफ यू। आज आप करनी हैगी आज रीडिंग। आज रीडिंग में अपने को सैक्शन हैगा लिस्ट ऑफ फ्रेसिस। अज आप ऑनली टिप्स एंड ट्रिक्स की गल करनी है, क्योंकि जो आज एग्जाम आ ना वो टिप्स एंड ट्रिक्स बेस्ड आ, इंटेलीजेंट बेस्ड जो एग्जाम नहीं है गा। सो आप जो टिप्स एंड ट्रिक्स सीखनी है कि जिड़िया हर एक रीडिंग से अप्लाई हो सकते हैं, क्योंकि एक गल बहुत ज़्यादा क्लीयर हैगी कि जी अपनी एग्जाम विच रीडिंग आनी हैगी अनटच आनी है। ठीक है, एक न्यू रीडिंग होगी अपने लिए। सो फिर आप मतलब एक रट्टा क्यों मार गई है ना रीडिंग्स से भी इन मैं 100 रीडिंग्स कर लिया है ना, मैं 50 रीडिंग कर लिया सी, इन कुछ नहीं मतलब आपको, भावें आप रीडिंग एक की हो पर आपको टिप्स पता ना भी हर एक रीडिंग इस तरीके करनी है, तो आप जी एग्जाम आऊगी रीडिंग न्यू वो आप वधिया तरीके कर सकते हैं। सो फर्स्ट आप टिप की गल करते हैं, फर्स्ट टिप ये हैगी कि आप जो पैसेज का नेम वो बड़े चंगी तरह पढ़ना, आपको इतना इंट्रस्ट बनया रहता पैसेज। ठीक है, तुम अपलाई करके देखियो, जस्ट बहुत छोटी टिप आ पर बहुत इफेक्टिव आ। देते हैं कॉम्पलीमेंट्री मेडिसन एंड ओवरव्यू। ठीक है, हुण आपां पैसेज तो पता लगे मेडिसिन की गल हुई होगी, हुण आपां डायरैक्ट क्वेश्चन से जाना, होर कुछ नहीं पढ़ना। ठीक है, क्योंकि इन्ना टाइम वेस्ट होगा, टाइम मैनेज करना भी अज आप इस रीडिंग नाल गल करांगे। देखो जिहड़ी ए वाली वीडियो ये तुसी देखण तो बाद जिहड़े लिस्ट ऑफ फ्रेसिस सैक्शन हैगा इहदे विच तुसी कदी भी कोई भी क्वेश्चन रोंग नहीं करोगे, डेफिनेटली थोड़ी 100% एक्यूरेसी बनूगी मैं जे तुसी ये टिप्स अप्लाई करोगे। आपां गल करदे हैगे आ लिस्ट ऑफ फ्रेसिस अपने कोले। सैकेंड टिप अपने को इंस्ट्रक्शन केयरफुली पढ़नी है। ठीक है, देर आर मोर फ्रेसिस दैन थ्रैपीज, सो यू विल नॉट नीड टू यूज दैम ऑल, यू मे यूज ईच फ्रेस वंस ऑनली। ठीक है, तुसी एक बार यूज करनी है, पता लग गया आपां नूं। हुण अपने नूं ये भी पता लग गया कि थ्रैपीज की गल हो रही है। ठीक है, कॉम्पलीमेंटरी थ्रैपीज। ठीक है, फर्स्ट अपने को हैगी है रिफ्लैक्सोलॉजी। रिफ्लैक्सोलॉजी जी अपने को थ्रैपी का नेम आ, आप डायरैक्ट वर्ड लिया है ना, आप हूँ पैसेज च फाइंड करना, देखो कितने मिलता अपन, देखो अपन इतने मिल गया, हूँ दे दें आप। रिफ्लैक्सोलॉजी इज अ ट्रीटमेंट विच वॉज इंट्रोड्यूस टू द वेस्ट अबाउट 100 years अगो। जो कहते रिफ्लैक्सोलॉजी थ्रैपी है ना 100 years अगो जी इंट्रोड्यूस हुई है। Although it was practiced in the ancient Egypt, India and East Asia, it involves gently focused pressure on the feet to both diagnose and treat illness. ਇਹਦੇ ਵਿੱਚ ਕੀ ਹੁੰਦਾ, ਉਹਨਾਂ ਨੇ ਥਰੈਪੀ ਦਾ ਥੋੜ੍ਹਾ ਜਿਹਾ ਦੱਸਿਆ ਆਪਾਂ ਨੂੰ ਕਿ ਜਿਹੜਾ ਪੈਰਾਂ 'ਤੇ ਪ੍ਰੈਸ਼ਰ ਪੈਂਦਾ ਹੈਗਾ ਗਾ ਹੈ ਨਾ, ਉਹ ਵੀ ਮਤਲਬ ਕਿ ਇਹ 'ਤੇ ਮੇਨ ਧਿਆਨ ਦਿੱਤਾ ਪੈਰਾਂ ਰਾਹੀਂ ਹੁੰਦਾ, ਜਾਣੀ ਪੈਰਾਂ 'ਤੇ ਪ੍ਰੈਸ਼ਰ ਪੈਂਦਾ ਹੈਗਾ, ਮਤਲਬ ਕਿ ਇਹਦੇ ਨਾਲ ਇਲਨੈਸ ਨੂੰ ਟ੍ਰੀਟ ਕੀਤਾ ਜਾਂਦਾ ਹੈ ਨਾ। ਦੇਨ ਆ ਗਿਆ ਆ ਰਿਫਲੈਕਸੋਲੋਜਿਸਟ ਮੇ ਡਿਟੈਕਟ ਇਮਬੈਲੈਂਸ ਇਨ ਦਾ ਬੋਡੀ ਔਨ ਐਨ एनर्जेटिक लैवल थ्रू डिटेक्टिंग टिनी क्रिस्टल ऑन द फीट। ठीक है, थ्रैपी आपने एक्सप्लेन की हैगी है कि जरा जनी जो करता है उन्होंने क्या वा रिफ्लैक्सोलॉजिस्ट मे डिटेक्ट इमबैलेंस, वो कहते जो एनर्जी लेवल बना वा है ना फीट्स नू, मतलब कि डिटेक्ट करके जा ट्रीटिंग दीज पॉइंट्स कैन रिजल्ट इन द रिलीज ऑफ ब्लॉकेज इन अदर पार्ट्स ऑफ बॉडी। जे किसी बॉडी के पार्ट्स में कोई ब्लॉकेज हुई है ना, इस जो पॉइंट्स में दबाता है पैरों ने उदे नाल जिहड़ी मतलब कि ब्लॉकेज सही होंदी है। ठीक है, इट हैज़ बीन फाउंड टू बी एन एस्पैशली यूजफुल ट्रीटमेंट फॉर सीनस। ठीक है, वो कहते ये जो हो गया है बेस्ट ट्रीटमेंट यूजफुल है ना, ट्रीटमेंट कद फॉर सीनस लिए एंड अपर रिस्पिरेटरी ट्रैक्ट कंडीशनस। आपू नहीं पता है ना कुछ भी है, जस्ट आप दसिए आप चेता रखना वा एंड पुअर लिम्फैटिक एंड कॉर्डीवैसकुलर सर्कुलेशन। ठीक है, आपको पता लग गया कि यूजफुल आ। हूँ अपने को गया नेस्टोडियल एविडेंस फ्रॉम वेरीअस प्रैक्टिशनर्स, जस्ट इट कैन आलसो भी इफेक्टिव, इन जी कंडीशन भी इफेक्टिव एंड ट्रीटिंग माइग्रेन, माइग्रेन भी ये जो है माइग्रेन भी ऑल उन्ना ही है ना इफेक्टिव है गा। एंड हारमोनल इम्बैलेंस, जो कोई हारमोनल का कोई इम्बैलेंस भी है ना, डिजेस्टिक सर्कुलेटरी एंड बैक प्रॉब्लम्स, जो कोई बैक प्रॉब्लम भी है ना। ठीक है, हूँ आप इतने जो ओवरव्यू की गल करिए, आप फस्ट आप देख लिया जी कदों है ना 100 years अगो पहल इंट्रोड्यूस हुई है, दैन ये की हों पैर से प्रैशर दिता जाता वो है ना जी इलनैस में ट्रीट किया जाता वा,
ਅਤੇ ਫਿਰ ਇਹ ਕਾਹਦੇ ਬਲੋਕੇਜ ਜਿਹੜੀ ਉਹ ਕਿਸੇ ਸਰੀਰ ਦੇ ਪਾਰਟਸ ਵਿੱਚ ਹੋਵੇ ਉਹ ਸਹੀ ਕਰਦੀ ਹੈਗੀ, ਹੈ ਨਾ। ਅਤੇ ਯੂਜ਼ਫੁਲ ਆ ਸੀਨਸ ਲਈ, ਹੈ ਨਾ, ਹੋਰ ਕੰਡੀਸ਼ਨਸ ਲਈ। ਐਂਡ ਨੈਕਸਟ ਆਪਾਂ ਨੂੰ ਦਿੱਤਾ ਹੈਗਾ ਗਾ ਕਿ ਇਹ ਮਾਈਗਰੇਨ ਐਂਡ ਹਾਰਮੋਨ ਲਈ ਅਤੇ ਬੈਕ ਪ੍ਰੋਬਲਮਸ ਲਈ ਵੀ ਓਨਾ ਇਫੈਕਟਿਵ ਆ। ਹੁਣ ਆਪਾਂ ਜਸਟ ਇੰਨਾ ਦੇਖ ਲਿਆ, ਹੁਣ ਆਪਾਂ ਗੱਲ ਕਰਨੀ ਹੈਗੀ ਆ। ਪਹਿਲਾਂ ਆਪਾਂ ਲਿਸਟ ਆਫ ਫਰੇਸਿਸ ਜਿਹੜੀਆਂ ਉਹ ਪਹਿਲਾਂ ਪੜ੍ਹਨੀਆਂ ਨਹੀਂ ਆ, ਜਸਟ ਤੁਸੀਂ ਟਿਪ ਇਹੀ ਫੋਲੋ ਕਰਨੀ ਹੈ ਕਿ ਆਪਾਂ ਪਹਿਲਾਂ ਥੈਰੇਪੀ ਦਾ ਨੇਮ ਦੇਖਿਆ, ਆਪਾਂ ਪੈਸਿਸ ਅਤੇ ਲੋਕੇਸ਼ਨ ਫਾਇੰਡ ਕੀਤੀ, ਦੈਨ ਆਪਾਂ ਸਾਰਾ ਪੜ੍ਹਿਆ। ਹੁਣ ਆਪਾਂ ਇਹਨਾਂ ਗੱਲ ਕਰਦੇ ਹਾਂ, ਦੇਖੋ ਆਪਾਂ ਕਿੱਦਾਂ ਮੈਚ ਕਰਨਾ। ਇਹ ਤੋਂ ਸਟਾਰਟ ਕਰ ਲਿਆ ਆਪਾਂ। ਇਜ਼ ਬੇਸਡ ਔਨ ਆਇਲਸ ਮੇਡ ਫਰੋਮ ਫਲਾਵਰ। ਦੇਖੋ, ਫਲਾਵਰ ਦੀ ਕੋਈ ਗੱਲ ਹੋਈ ਹੋਵੇ, ਕੋਈ ਆਇਲ ਦੀ ਗੱਲ ਹੋਈ ਹੋਵੇ, ਇਹ ਤਾਂ ਫਿਰ ਕੱਟਿਆ ਗਿਆ, ਹੈ ਨਾ, ਠੀਕ ਆ, ਇਹ ਨਹੀਂ ਆ ਸਕਦਾ। ਬੀ ਹੈਗਾ ਸਟ੍ਰਾਈਵਸ ਟੂ ਰੀਬੈਲੈਂਸ ਟੈਂਸ਼ਨ ਵੀਕਨੈਸ। ਟੈਂਸ਼ਨ ਐਂਡ ਵੀਕਨੈਸ ਦੀ ਗੱਲ ਨਹੀਂ ਹੋਈ ਕਿਤੇ ਵੀ ਪੈਸੇਜ 'ਚ, ਠੀਕ ਆ, ਇੱਦਾਂ ਆਪਾਂ ਕੱਢਦੇ ਜਾਣਾ। ਇਜ਼ ਬੇਸਡ ਔਨ ਸੈਵਰਲ ਮਿਲਨੀਆ ਆਫ ਇੰਪੀਰੀਕਲ ਐਵੀਡੈਂਸ। ਮਿਲਨੀਆ ਹੁੰਦਾ ਬਈ ਹਜ਼ਾਰ ਸਾਲ, ਠੀਕ ਆ, ਯਾਨੀ ਕਿ ਇੱਕ ਹਜ਼ਾਰ ਨਹੀਂ, ਯਾਨੀ ਹਜ਼ਾਰਾਂ ਸਾਲਾਂ ਦੀ ਕੋਈ ਗੱਲ ਹੋਈ ਹੋਵੇ ਉਹਨੂੰ ਕਹਿ ਦਿੰਦੇ ਆ, ਠੀਕ ਆ। ਨੈਕਸਟ ਆਪਣੇ ਕੋਲ ਡੀ ਹੈਗਾ ਹੈਜ਼ ਬੀਨ ਫਾਊਂਡ ਟੂ ਬੀ ਪਾਰਟੀਕੁਲਰਲੀ ਯੂਜ਼ਫੁਲ ਇਨ ਟ੍ਰੀਟਿੰਗ ਸੀਨਸ ਪ੍ਰੋਬਲਮਸ। ਦੇਖੋ, ਕਿਤੇ ਕਿਤੇ ਆਪਾਂ ਪੜ੍ਹਿਆ ਸੀ ਸੀਨਸ ਪ੍ਰੋਬਲਮ ਲਈ ਯੂਜ਼ਫੁਲ ਆ, ਸੋ ਆਪਣਾ ਡੀ ਆਪਾਂ ਹੋਲਡ ਕਰ ਲਾਂਗੇ ਅਤੇ ਆਪਾਂ ਨੈਕਸਟ ਦੇਖਦੇ ਹਾਂ ਕੋਈ ਮੈਚ ਕਰਦਾ ਜਾਂ ਨਹੀਂ ਕਰਦਾ, ਠੀਕ ਆ। ਈ ਇਜ਼ ਬੇਸਡ ਔਨ ਚਾਈਨੀਜ਼। ਚਾਈਨੀਜ਼ ਕੋਈ ਮਸਾਜ ਦੀ ਗੱਲ ਨਹੀਂ ਕੀਤੀ ਹੈਗੀ, ਠੀਕ ਆ, ਸੋ ਕੱਟਿਆ ਗਿਆ ਵੀ। ਇਜ਼ ਨੋਟ ਵੈਰੀ ਇਫੈਕਟਿਵ ਇਨ ਟ੍ਰੀਟਿੰਗ ਮਾਈਗਰੇਨ। ਦੇਖੋ, ਐਫ ਤਾਂ ਬਿਲਕੁਲ ਕੋਂਟਰਾਡਿਕਟ ਕਰ ਗਿਆ, ਉੱਥੇ ਉਹਨਾਂ ਨੇ ਕਿਹਾ ਕਿ ਮਾਈਗਰੇਨ ਲਈ ਵੀ ਇਫੈਕਟਿਵ ਆ, ਉਹ ਕਹਿੰਦੇ ਇੱਥੇ ਨਹੀਂ ਹੈਗਾ, ਠੀਕ ਆ, ਫਿਰ ਐਫ ਤਾਂ ਆ ਹੀ ਨਹੀਂ ਸਕਦਾ ਬਿਲਕੁਲ। ਹੁਣ ਇੱਥੇ ਕਹਿੰਦਾ ਇਜ਼ ਬੇਸਡ ਪਿਓਰਲੀ ਔਨ ਐਸਟੂਡੈਂਟਲ ਐਵੀਡੈਂਸ ਓਵਰ ਥਾਊਜ਼ੈਂਡ, ਕੋਈ ਥਾਊਜ਼ੈਂਡ ਈਅਰਸ ਦੀ, ਹੈ ਨਾ, ਮਤਲਬ ਕਿ ਉਹਨਾਂ ਨੇ ਕੋਈ ਗੱਲ ਨਹੀਂ ਕਹੀ ਕਿ ਵੀ ਐਵੀਡੈਂਸ ਹੋਵੇ ਥਾਊਜ਼ੈਂਡ ਈਅਰ ਦਾ, ਬਸ ਜਸਟ ਉਹਨਾਂ ਨੇ ਕਿਹਾ ਸੀ ਇੰਟਰੋਡਿਊਸ, ਮਤਲਬ ਕਿ 100 ਸਾਲ ਪਹਿਲਾਂ ਹੋਇਆ, ਪਰ ਥਾਊਜ਼ੈਂਡ ਈਅਰਸ ਦੀ ਗੱਲ ਨਹੀਂ ਹੋਈ, ਠੀਕ ਆ। ਅਤੇ ਹੁਣ ਆਪਣੇ ਕੋਲ ਲਾਸਟ ਬਚਿਆ ਇਜ਼ ਅ ਫੋਰਮ ਆਫ ਟ੍ਰੀਟਮੈਂਟ ਵਿਚ ਅਫੈਕਟ ਸੈਂਟਰਸ ਕਨੈਕਟ ਵਿਦ ਸਮੈਲ। ਸਮੈਲ ਦੀ ਕਿਤੇ ਗੱਲ ਹੋਈ ਸੀ, ਆਪਾਂ ਸਾਰਾ ਜਿਹੜਾ ਪੜ੍ਹਿਆ ਹੈਗਾ ਗਾ ਪੈਰਾਗ੍ਰਾਫ, ਅਤੇ ਸਮੈਲ ਦੀ ਗੱਲ ਕਿਤੇ ਨਹੀਂ ਹੋਈ, ਸੋ ਐਚ ਆਪਣਾ ਕੱਟਿਆ ਗਾ। ਸੋ ਆਪਣੇ ਕੋਲ ਆਂਸਰ ਕੀ ਬਚਿਆ? ਸੀ ਬਚਿਆ। ਡੀ, ਇਹ ਤਾਂ ਆਪਣਾ ਕੱਟਿਆ ਸੀ, ਡੀ ਬਚਿਆ, ਆਪਾਂ ਡੀ ਹੋਲਡ ਕੀਤਾ ਸੀ। ਹੈਜ਼ ਬੀਨ ਫਾਊਂਡ ਟੂ ਬੀ ਪਾਰਟੀਕੁਲਰਲੀ ਯੂਜ਼ਫੁਲ ਇਨ ਟ੍ਰੀਟਿੰਗ ਸੀਨਸ ਪ੍ਰੋਬਲਮ। ਦੇਖੋ, ਉੱਥੇ ਉਹਨਾਂ ਨੇ ਕਿਹਾ ਸੀਗਾ, ਆਪਾਂ ਪਹਿਲਾਂ ਐਕਸਪਲੇਨ ਕੀਤੀ ਸੀ, ਬਾਅਦ ਉਹਨਾਂ ਦੱਸਿਆ ਸੀ ਕਿਹੜੀ ਪ੍ਰੋਬਲਮ ਲਈ ਸੀਨਸ ਪ੍ਰੋਬਲਮ ਲਈ ਵੀ, ਹੈ ਨਾ, ਹੋਰ ਵੀ ਕੰਡੀਸ਼ਨ ਦੱਸੀਆਂ ਸੀ, ਬਟ ਇੱਥੇ ਆਪਣੇ ਕੱਲੇ ਸੀਨਸ ਪ੍ਰੋਬਲਮ ਕਿਹਾ ਵਾ, ਇਸ ਲਈ ਆਪਣਾ ਡੀ ਆਊਗਾ। ਹੋਰ ਕੋਈ ਮੈਚ ਨਹੀਂ ਕਰਦਾ, ਤੁਸੀਂ ਹੋਰ ਕੋਈ ਮੈਚ ਕਰ ਵੀ ਸਕਦੇ ਹੋ, ਸੋ ਆਪਣਾ ਆਂਸਰ ਆ ਗਿਆ ਡੀ, ਠੀਕ ਆ। ਨੈਕਸਟ ਆਪਣੇ ਕੋਲ ਹੈਗਾ ਅਰੋਮਾ ਥਰੈਪੀ। ਆਪਾਂ ਕੁਛ ਨਹੀਂ ਕਰਨਾ, ਜਸਟ ਦੇਖ ਲਿਆ, ਟਿਪ ਆਪਣੇ ਕੋਲ ਇਹੀ ਆ, ਅਰੋਮਾ ਥਰੈਪੀ ਪੜ੍ਹ ਲਿਆ, ਜਸਟ ਆਪਾਂ ਕੀਵਰਡ ਆ ਇੱਕ ਆਪਣਾ, ਹੈ ਨਾ, ਜਿਹੜਾ ਆਪਣਾ ਹੈਲਪ ਕਰੂਗਾ ਲੋਕੇਸ਼ਨ। ਆਪਾਂ ਜਾਣਾ ਹੈਗਾ ਗਾ, ਦੇਖੋ ਇੱਕ ਗੱਲ ਮੈਂ ਬੜੀ ਬੈਸਟ ਦੱਸਾਂ ਕਿ ਇੱਥੋਂ ਤੱਕ ਆਪਣਾ ਹੋ ਗਿਆ ਨਾ, ਫਿਰ ਇਹਦਾ ਮਤਲਬ ਕਿ ਆਂਸਰ ਜਿਹੜਾ ਉੱਪਰ ਬਿਲਕੁਲ ਨਹੀਂ ਹੋ ਸਕਦਾ, ਠੀਕ ਆ, ਇਸ ਗੱਲ ਦੇ ਸ਼ੋਰ ਹਾਂ ਕਿ ਉੱਪਰ ਆਂਸਰ ਨਹੀਂ ਹੋ ਸਕਦਾ। ਜੇ ਆਪਾਂ ਇੱਥੇ ਪੜ੍ਹ ਲਿਆ ਤਾਂ ਨੈਕਸਟ ਵਾਲੇ ਦਾ ਨੀਚੇ ਹੋਏਗਾ ਆਂਸਰ, ਠੀਕ ਆ। ਸੋ ਇਹ ਆਪਣਾ ਟਾਈਮ ਸੇਵ ਆ, ਜੇ ਹੁਣ ਆਪਾਂ ਉੱਥੋਂ ਸਿੱਧਾ ਕੀਵਰਡ ਨਾ ਪਿਕਅਪ ਕਰਦੇ, ਵਿੱਚ ਵਿੱਚ ਵੇਖਦੇ, ਆਪਣਾ ਬਹੁਤ ਜ਼ਿਆਦਾ ਜਿਹੜਾ ਟਾਈਮ ਵੇਸਟ ਹੋਣਾ ਸੀ, ਦੈਟਸ ਵਾਈ ਆਪਾਂ ਜਸਟ ਕੀਵਰਡ ਪਿਕਅਪ ਕੀਤਾ, ਠੀਕ ਆ। ਦੇਖੋ, ਹੁਣ ਆਪਾਂ ਇੱਥੋਂ ਤੱਕ ਪੜ੍ਹਿਆ ਸੀ, ਨੈਕਸਟ ਹੀ ਆਪਣੇ ਕੋਲ ਆ ਗਿਆ ਅਰੋਮਾ ਥਰੈਪੀ, ਜਿਹੜੀ ਆਪਾਂ ਨੂੰ ਪੂਰੀ ਐਕਸਪਲੇਨ ਕੀਤੀ ਆ, ਆਪਾਂ ਇਹ ਪੜ੍ਹਦੇ ਹਾਂ, ਠੀਕ ਆ। ਜਦੋਂ ਹੁਣ ਆਪਾਂ ਨੂੰ ਟਾਈਮ ਲੱਗਦਾ ਜਦੋਂ ਆਪਾਂ ਪੈਸੇਜ ਪੂਰਾ ਪੜ੍ਹਦੇ, ਪਰ ਜਦੋਂ ਆਪਾਂ ਇਕੱਲੇ ਪੜ੍ਹਦੇ ਹੁੰਦੇ, ਆਪਾਂ ਲਿਸਟ ਆਫ ਹੈਡਿੰਗਸ ਕਰਦੇ ਹੁੰਦੇ ਨਾ, ਤਾਂ ਉਹ ਬੜੀ ਜਲਦੀ ਆਪਾਂ ਪੜ੍ਹ ਲੈਂਦੇ, ਕਿਉਂਕਿ ਆਪਾਂ ਇੰਗਲਿਸ਼ ਵਿੱਚ ਪੜ੍ਹੀ ਜਾਂਦੇ ਹਾਂ, ਅਤੇ ਜਿਹੜੀ ਟ੍ਰਾਂਸਲੇਟ ਆਪਣੇ ਮਤਲਬ ਹੋ ਹੀ ਜਾਂਦੀ ਹੈ ਦਿਮਾਗ 'ਚ, ਆਪਾਂ ਨੂੰ ਕੁਛ ਨਾ ਕੁਛ ਸਮਝ ਆਈ ਜਾਂਦਾ ਵਿੱਚੋਂ, ਠੀਕ ਆ। ਅਰੋਮਾ ਥਰੈਪੀ ਮਸਾਜ ਇਜ਼ ਵੈਸਟਰਨ ਮੈਡੀਸਨ ਇਨਵੈਂਸ਼ਨ। ਇਹ ਜਿਹੜੀ ਵੈਸਟਰਨ ਮੈਡੀਸਨ ਇਨਵੈਂਸ਼ਨ, ਉਹਨਾਂ ਨੇ ਇਹ ਦੱਸਤਾ ਆਪਾਂ ਨੂੰ, ਦ ਥਰੈਪੇਟਿਕ ਇਫੈਕਟਸ ਆਫ ਦ ਅਸੈਂਸ਼ਲ ਔਰ ਯੂਜ਼ਡ ਵਰ ਫਸਟ ਇਨਵੈਸਟੀਗੇਟ ਅਰਲੀ ਲਾਸਟ ਸੈਂਚੁਰੀ ਬਾਏ ਫ੍ਰੈਂਚ ਕਮਿਸ, ਠੀਕ ਆ। ਉਹਨਾਂ ਨੇ ਕਹਿਤਾ ਵੀ ਜਿਹੜਾ ਕੋਈ ਫ੍ਰੈਂਚ ਦਾ ਸੀਗਾ ਕਮਿਸ, ਜਿਹਨੇ ਇਹ ਯੂਜ਼ ਕੀਤਾ ਸੀਗਾ ਔਇਲ ਅਸੈਂਸ਼ਲ, ਟੂਡੇ ਕਮਿਸਟ ਰੈਨੇ ਮਿਊਰਿਕ, ਠੀਕ ਆ, ਉਹਦਾ ਨੇਮ ਦਿੱਤਾ, ਉਹ ਕਹਿੰਦੇ ਵੀ ਇਸ ਨੇ ਜਿਹੜਾ ਕਮਿਸ ਨੇ ਯੂਜ਼ ਕੀਤਾ ਸੀ ਅਸੈਂਸ਼ਲ ਔਇਲ। ਟੂਡੇ ਦਾ ਬੈਨੀਫਿਸ਼ੀਅਲ ਇਫੈਕਟਸ ਆਫ ਦਾ ਔਇਲ ਆਰ ਡਿਸਪੈਂਸਰ ਥਰੂ ਅਰੋਮਾ ਥਰੈਪੀ ਮਸਾਜ, ਬਾਥ ਐਂਡ ਸ਼ਾਵਰ, ਪ੍ਰੈਪਰੇਸ਼ਨ ਐਂਡ ਦਾ ਬਰਨਿੰਗ ਆਫ ਆਇਲਸ, ਠੀਕ ਆ। ਅਸੈਂਸ਼ਲ ਆਇਲ ਵਰਕ ਬਾਏ ਇੰਟਰਿੰਗ ਦਾ ਬੋਡੀ ਥਰੂ ਬੋਥ ਦਾ ਸਕਿਨ ਐਂਡ ਲੰਗਸ। ਜਿਹੜਾ ਅਸੈਂਸ਼ਲ ਆਇਲ ਆ ਉਹ ਬੋਡੀ ਵਿੱਚ ਇੰਟਰ ਕਰਦਾ ਕਾਹਦੇ ਰਾਹੀਂ, ਬੋਥ ਸਕਿਨ ਅਤੇ ਲੰਗਸ ਰਾਹੀਂ। ਪਾਵਰਫੁਲ ਮੋਲੀਕਿਊਲਸ ਇਨ ਦਾ ਆਇਲ ਕੈਨ ਅਫੈਕਟ ਸੈਲਸ ਇਨ ਦਾ ਨਰਵਸ ਐਂਡ ਦਾ
सर्कुलेटरी सिस्टम टू द वेयरिंग डिग्रीज। ठीक है, इन्ना पढ़ लिया। द इफेक्ट्स ऑन द ऑल्फैक्टरी सेंटर ऑफ द ब्रेन इज बोथ फिजियोलॉजिकली एंड साइकोलॉजिकली। जिहड़ा इफेक्ट्स आ है ना इहदे सेंटर ऑफ जिहड़े ब्रेन ते आ उह बोथ आ दोनों ही आ फिजियोलॉजिकली भी हैगे ते साइकोलॉजिकली भी हैगे। ठीक है, अगेन नेस्टो एविडेंस सजेस्ट अरोमाथेरेपी इज पार्टिकुलरली यूजफुल इन द एलिवेटिंग सिम्पटम ऑफ रिस्पिरेटरी इलनेस सच एज ब्रोंकाइटिस एंड अस्थमा। हुण आपां जिहड़ा ओवरव्यू देखिए, पहला उन्होंने अपना दसा वैस्टर्न, ठीक है, उस तो बाद उन्होंने दसता कि जिहड़े इफेक्ट्स इहदे है ना, जानी सारी गल दसती कि बॉडी विच किद्दां एंटर करदा इह ऑयल, की इहदे इफेक्ट आ। दैन उन्होंने दसता कहिंदे ब्रेन दे बोथ जिहड़े है ना साइकोलॉजिकली भी एंड फिजियोलॉजिकली भी सेंटर ते है ना इफेक्ट करता हैगा गा। दैन उन्होंने अपना लास्ट से दसता भी किहड़े अस्थमा लई है ना भी जानी कि यूजफुल हैगा। जस्ट आपां इक ओवरव्यू ओवरऑल जिहा इहदा है ना लै लिया। हुण आपां जाने कि अपन की मिलता, देखो फर्स्ट दे रहे हैं, इज बेस्ड ऑन ऑयल्स मेड फ्रॉम फ्लावर्स एक्सट्रैक्ट। भी ऑयल की गल हुई सी हुण है ना, बट ये तो नहीं गल हुई सी ऑयल की गल हुई सी, इतों तक तो आप चल मान लिया भी ऑयल ते बेस्ड आ। ठीक है, फ्रॉम फ्लावर्स, फ्लावर्स की कोई गल नहीं कि फ्लावर्स तो लिया गया, अपन कितने नहीं दसिया। ठीक है, सो अपना फर्स्ट कटिया गया। सैकेंड दे रहे हैं, स्ट्राइव्स टू टेंशन एंड वीकनेस की कितने गल नहीं हुई, सो बी भी कटेगा। is based on several millennia of empirical evidence। ठीक है, हुण अपने कोल सी कोई एविडेंस की गल की हैगी, बिल्कुल किसी एविडेंस की अपने कोल गल नहीं हुई है ना। सो अपने कोल जिहड़ा डी हैगा ऑलरेडी होया हैगा, ये आपां कट दिए कि आपां नूं कन्फ्यूज ना करे नैक्सट टाइम। ठीक है, नैक्सट आपां देखदे हां, इज बेस्ड ऑन एंशियंट चाइनीज मसाज की कोई गल नहीं हुई। ठीक है, इज़ नॉट वेरी माइग्रेन की कोई गल नहीं हुई सी। इज बेस्ड प्योरली ऑन एस्टूडेंटल एविडेंस ओवर थाउजेंड ऑफ ईयरस की गल नहीं हुई। ठीक है, हूँ अपने को लास्ट एक बचा, आंसर तो यही है। ठीक है, हूँ अपन पता लगे क्योंकि आप सारे जो कट आए आंसर ये आप देख लगे भी ला मैच भी करता, जे ये भी ना मैच किया है ना तो फिर आंसर अपना की होगा। इज़ अ फॉर्म ऑफ ट्रीटमेंट विच अफेक्ट सेंटर कनैक्ट विद स्मैल इन द ब्रेन साइकोलॉजिकली एंड फिलोजिकली। ठीक है, हुण देखो उन्होंने उत्ते ब्रेन की गल की कि ब्रेन के दोनों तरह ही इफेक्ट्स करता है ना साइकोलॉजिकली तो फिजियोलॉजिकली भी। सो फिर अपना आंसर आ गया एच, देखो अरोमाथेरेपी का अपना एच आंसर आ गया। दैन अपने को रहेगा शियात्सु। ठीक है, थेरेपी का नाम हैगा शियात्सु, आप जस्ट देखना। हुण जाने आप डायरेक्ट, आप जाना इतों तक तो अपना हो गया। ठीक है, इतों तक अपना हो गया, हूँ आप जस्ट देखना है गा ई शियात्सु इज जापानीज हीलिंग आर डीपली रूटेड इन द फिलोसफी एंड प्रैक्टिस ऑफ ट्रडिशनल चाइनीज मेडिसिन। इट इज़ हैंड्स ऑन थेरेपी विच एम्स टू रीबैलेंस टेंशन एंड वीकनेस इन द बॉडी एंड माइंड। देखो किन्ने वारी कुछ लगा भी किसी नाल मैच करता पिया, तुसीं दसो जे तुहानू लगा है ना भी कुछ मैच करता पिया तो तुसीं दसो मैनु कमेंट बॉक्स में, क्योंकि आपां लिस्ट ऑफ हैडिंग दो तीन वारी पढ़ लिया है। आप जे इतों तक ही पढ़ गए हूँ आपको पता लगे कि इतों तक ही कुछ लगता है, जे तुहानू नहीं भी हले लग रहा तुसीं सारा पढ़ सकते हैं वैसे, बट हूँ आपको पता लग गया तो आप देखते हैं। देखो अपना कोई ਕਿਹੜੇ ਵਿੱਚ ਗੱਲ ਹੋਈ ਸੀਗੀ, ਹੁਣ ਆਪਾਂ ਉਸ ਹਿਸਾਬ ਨਾਲ ਕੱਟ ਲੈਂਦੇ ਹਾਂ। ਆਹ ਤਾਂ ਆਪਣਾ ਐਚ ਹੋ ਗਿਆ, ਠੀਕ ਆ, ਜਿਹੜਾ ਡੀ ਵੀ ਹੋ ਗਿਆ, ਆਪਾਂ ਫਸਟ ਦੇਖ ਲੈਂਦੇ। ਫਸਟ ਆਪਣਾ ਫਲਾਵਰ ਸੀ, ਕੋਈ ਗੱਲ ਨਹੀਂ ਹੋਈ ਹਲੇ ਤੱਕ ਹੈ ਨਾ। ਸਟ੍ਰਾਈਵਸ ਟੂ ਰੀਬੈਲੈਂਸ ਟੈਂਸ਼ਨ ਐਂਡ ਵੀਕਨੈਸ ਇਨ ਦਾ ਬੋਡੀ। ਦੇਖੋ ਮੈਚ ਕਰ ਗਿਆ, ਬਿਲਕੁਲ ਮੈਚ ਕਰ ਗਿਆ, ਟੈਂਸ਼ਨ ਐਂਡ ਵੀਕਨੈਸ ਨੂੰ ਰੀਬੈਲੈਂਸ ਕਰਦਾ, ਬੀ ਵੀ ਇਹੀ ਕਹਿ ਰਿਹਾ। ਸੋ ਆਪਣਾ ਆਂਸਰ ਆ ਗਿਆ ਬੀ। ਠੀਕ ਆ, ਹੁਣ ਦੇਖੀਏ ਜੇ ਆਪਾਂ ਗੱਲ ਕਰਦੇ ਹਾਂ ਇਹਦੀ ਵੀ, ਜੇ ਆਪਾਂ लिस्ट ऑफ फ्रेसिस मैं क्या कि पहला नहीं पढ़निया। हूँ बहुत सारे बच्चे ने मन सवाल होगा है ना भी जे हूँ आप थर्ड तो इस हिसाब न ला लिया, क्योंकि अपने को पहला जानी कि याद आ गया से अपन है ना, आप पढ़िया से जब आप पढ़िया नहीं हूँ तो अपना सारा पैसे पढ़ना पैना से। बट मेन गल ये आ कि जो आप पहला पढ़ा है ना, एक तो अपन कन्फ्यूज ज़्यादा करूगी क्योंकि इनिया तो अपन याद नहीं रहनिया। हूँ देखो एक दो तीन चार पाँच छे सत्त अठ,
8 ਲਿਸਟ ਆਫ ਹੈਡਿੰਗ ਆਪਾਂ ਕਨਫਿਊਜ਼ ਹੋ ਰਹੇ ਹਾਂ ਵੀ ਆਪਾਂ ਪਤਾ ਨਹੀਂ ਲੱਗਣਾ ਕਿਹੜੀ ਚ ਕਿਹੜੀ ਸੀ, ਹੁਣ ਤਾਂ ਆਪਣੇ ਡਾਇਰੈਕਟ ਆਪਣੇ ਕੋਲੇ ਆ ਗਈ ਹੈ ਨਾ ਟੈਂਸ਼ਨਸ ਅਤੇ ਵੀਕਨੈਸ ਆਪਾਂ 2-3 ਵਾਰੀ ਪੜ੍ਹਿਆ। ਇੱਕ ਜਦੋਂ ਆਪਾਂ ਇੱਕ ਵਾਰੀ ਇਹਨੂੰ ਪੜ੍ਹਾਂਗੇ ਆਪਾਂ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ, 8 ਹੁਣ ਯਾਦ ਇੱਕ ਵਾਰੀ 'ਚ ਪੜ੍ਹਾਂਗੇ ਤਾਂ ਯਾਦ ਨਹੀਂ ਹੋਣੀ ਹੈ, 2 ਵਾਰੀ ਪੜ੍ਹਾਂਗੇ 3 ਵਾਰੀ ਪੜ੍ਹਾਂਗੇ, ਤਾਂ ਟਾਈਮ ਵੇਸਟ ਹੁੰਦਾ ਕਿਉਂਕਿ ਆਪਾਂ ਰੀਡਿੰਗ ਜਿਹੜੀ ਆ ਆਪਾਂ ਟਾਈਮ ਵੀ ਮੈਨੇਜਮੈਂਟ ਕਰਨਾ ਹੁੰਦਾ ਨਾ, ਕਿਉਂਕਿ ਜਿਹੜੇ ਆਪਾਂ ਕੋਲ 40 ਕੁਐਸਚਨਸ ਹੁੰਦੇ ਆ ਹੈ ਨਾ, ਅਤੇ ਆਪਾਂ ਇੱਕ ਤਾਂ ਆਪਣੇ ਕੋਲ ਘੰਟਾ ਹੁੰਦਾ 60 ਮਿੰਟ ਹੁੰਦੇ ਆ, ਦੈਟਸ ਵਾਈ ਆਪਾਂ ਇਹਨਾਂ ਨੂੰ ਲਿਸਟ ਆਫ ਫਰੇਸਿਸ ਤੋਂ ਆਪਾਂ ਪਹਿਲਾਂ ਨਹੀਂ ਪੜ੍ਹਨਾ। ਹਾਂ ਜੇ ਕੋਈ ਆਪਣਾ ਜਿਵੇਂ ਹੁਣ ਥਰਡ ਦਾ ਆਪਾਂ ਨੂੰ ਲੱਗਾ ਸੀ ਅਤੇ ਜਸਟ ਆਪਾਂ ਚੈੱਕ ਕਰ ਸਕਦੇ, 1 ਸੈਕਿੰਡ 'ਚ ਚੈੱਕ ਹੋ ਜਾਂਦਾ ਹੈ ਨਾ, ਆਪਾਂ ਨੂੰ ਚੈੱਕ ਲੱਗ ਗਿਆ ਵੀ ਟੈਂਸ਼ਨ ਅਤੇ ਵੀਕਨੈਸ ਵਾਲੀ ਗੱਲ ਹੈਗੀ, ਤਾਂ ਆਪਾਂ ਫਿਰ ਬੀ ਦੀ ਲਾਤਾ। ਹੁਣ ਆਪਣੇ ਕੋਲ ਰਹਿ ਗਿਆ ਵਾ ਲਾਸਟ ਅਕੂਪੰਚਰ, ਠੀਕ ਆ। ਐਕੂਪੰਚਰ ਜਿਹੜੀ ਹੈਗੀ ਆ ਥਰੈਪੀ, ਆਪਣੀ 3 ਥਰੈਪੀ ਆਪਣੇ ਕੋਲ ਆਲਰੇਡੀ ਹੋ ਚੁੱਕੀਆਂ ਵਾ, ਐੱਚ ਹੋ ਗਿਆ ਆਪਣੇ ਕੋਲ, ਬੀ ਹੋ ਗਿਆ, ਠੀਕ ਆ। ਇੱਕ ਮਿੰਟ ਜਸਟ ਵੇਟ, ਦੇਖੋ ਆਪਣੇ ਕੋਲ ਹੋ ਗਿਆ ਐੱਚ ਹੋ ਗਿਆ, ਠੀਕ ਆ, ਇਹ ਵੀ ਆਪਾਂ ਕੱਟ ਦਿੰਦੇ ਹਾਂ, ਅਤੇ ਆਪਣੇ ਕੋਲ ਹੋ ਗਿਆ ਬੀ, ਠੀਕ ਆ, ਹੋਰ ਆਪਣੇ ਕੋਲ ਹੋਇਆ ਸੀ ਇੱਕ ਡੀ, ਠੀਕ ਆ, 3 ਹੋ ਗਿਆ ਆਪਣੇ ਕੋਲ। ਇਹ ਆਪਾਂ ਬਿਲਕੁਲ ਹੀ ਕੱਟ ਦੇਣੀ ਆ ਕਿ ਆਪਾਂ ਨੂੰ ਬਿਲਕੁਲ ਕਨਫਿਊਜ਼ ਨਾ ਕਰੇ ਅਤੇ ਟਾਈਮ ਨਾ ਵੇਸਟ ਹੋਵੇ। ਤੁਸੀਂ ਵੀ ਕੱਟ ਸਕਦੇ ਜਦੋਂ ਤੁਸੀਂ ਪੂਰੇ ਸ਼ੋਰ ਆ ਵੀ ਹਾਂ ਇਹੀ ਆਂਸਰ ਹੈਗਾ ਆਪਣਾ ਮੈਚ ਕਰ ਗਿਆ, ਤੁਸੀਂ ਇਹਨਾਂ ਨੂੰ ਕੱਟ ਦਿਓ ਕਿਉਂਕਿ ਆਪਣਾ ਇਹਨਾਂ ਟਾਈਮ ਵੀ ਸੇਵ ਹੋਊਗਾ, ਆਪਾਂ ਨੂੰ ਇਹ 'ਤੇ ਵੇਸਟ ਕਰਨ ਦੀ ਲੋੜ ਨਹੀਂ ਦੁਬਾਰਾ ਪੜ੍ਹ ਕੇ। ਐਕੂਪੰਚਰ ਦੇਖਦੇ ਹਾਂ ਹੁਣ ਆਪਾਂ, ਐਕੂਪੰਚਰ ਆਪਣੇ ਕੋਲ ਐਫ 'ਚ ਦੇਖ ਲਈ, ਇੱਥੇ ਤਾਂ ਫਿਰ ਉਹੀ ਸੇਮ ਲਿਖਿਆ ਹੋਇਆ ਵਾ, ਨੈਕਸਟ ਦੇਖਦੇ ਹਾਂ। ਐਕੂਪੰਚਰ ਆਪਾਂ ਨੂੰ ਇੱਥੇ ਮਿਲ ਗਏ, ਠੀਕ ਆ। ਹੁਣ ਆਪਾਂ ਇਹ ਪੜ੍ਹਦੇ ਹੈਗੇ ਹਾਂ, ਥੋੜ੍ਹਾ ਜੂਮ ਕਰ ਦਿੰਦੀ ਹਾਂ, ਤੁਹਾਨੂੰ ਵਧੀਆ ਜ਼ਿਆਦਾ ਪੜ੍ਹਿਆ ਜਾਊਗਾ। ਐਕੂਪੰਚਰ ਇਜ਼ ਵੈਰੀ ਫੋਕਸਡ ਫੋਰਮ ਆਫ ਟ੍ਰੀਟਮੈਂਟ ਵਿਚ ਯੂਜ ਨਿਡਲਸ ਟੂ ਰੀਬੈਲੈਂਸ ਦਾ ਬੋਡੀਜ਼ ਐਨਰਜੈਟਿਕਸ, ਠੀਕ ਹੈ, ਜਿਹੜੀ ਬੋਡੀ ਦੀ ਐਨਰਜੀ ਨੂੰ ਕਰਨ ਲਈ ਰੀਬੈਲੈਂਸ ਕਰਨ ਲਈ ਨੀਡਲਸ ਦਾ ਯੂਜ਼ ਹੁੰਦਾ, ਠੀਕ ਆ, ਸੂਈਆਂ ਦਾ। ਅਕੋਰਡਿੰਗ ਟੂ ਟ੍ਰੈਡੀਸ਼ਨਲ ਚਾਈਨੀਜ਼ ਫਿਲੋਸਫੀ ਆਵਰ ਹੈਲਥ ਇਜ਼ ਡਿਪੈਂਡ ਔਨ ਬੋਡੀਜ਼ ਐਨਰਜੀ ਨਨ ਐਸ ਕਿਊ ਆਈ ਮੂਵਿੰਗ ਇਨ ਅ ਸਮੂਥ ਐਂਡ ਬੈਲੈਂਸਡ ਵੇ ਥਰੂ ਦਾ ਚੇਂਜਿਸ ਬਨੀਥ ਦਾ ਸਕਿਨ, ਠੀਕ ਆ। ਉਹ ਕਹਿੰਦੇ ਵੀ ਸਕਿਨ 'ਤੇ ਜਿਹੜੇ ਚਾਈਨੀਜ਼ ਨੇ ਕੋਈ ਫਿਲੋਸਫੀ ਕੀਤੀ ਹੈ ਵੀ ਕਿ ਆਪਣੀ ਸਕਿਨ ਜਿਹੜੀ ਹੈਗੀ ਆ ਕਿਊ ਆਈ ਮੂਵਿੰਗ 'ਤੇ ਆ, ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਕੁਛ ਨਹੀਂ ਮਤਲਬ ਕਿ ਇਹ 'ਤੇ ਹੈ ਜਾਂ ਨਹੀਂ ਹੈਗੀ, ਆਪਾਂ ਅੱਗੇ ਪੜ੍ਹਦੇ ਹਾਂ ਜੋ ਮੈਚ ਕਰੂਗਾ ਆਪਾਂ ਦੇਖ ਲਾਂਗੇ, ਠੀਕ ਆ। ਦਿਸ ਫਲੋ ਆਰ ਐਸੋਸ਼ੀਏਟ ਵਿਦ ਇਲਨੈਸ ਐਂਡ ਪੇਨ ਵਿਚ ਮੇ ਰਿਲੇਟ ਟੂ ਐਨਕਸਟੀ, ਸਟਰੈਸ, ਏਂਗਰ, ਫੀਅਰ, ਜਿਹੜੀਆਂ ਮਤਲਬ ਕਿ ਹਿਊਮਨ ਬੀਂਗਸ ਜਿਹੜੀ ਹੈ ਨਾ ਕਰਦੇ ਹੈਗੇ, ਜਿੱਦਾਂ ਕਿ ਕੋਈ ਗੁੱਸਾ ਹੈ ਨਾ ਸਟਰੈਸ ਲੈਂਦੇ ਆ, ਉਹਦੇ ਵਿੱਚ ਪਿਓਰ ਨਿਊਟ੍ਰੀਸ਼ਨ, ਜੇ ਆਪਾਂ ਕੋਈ ਹੈ ਨਾ ਨਿਊਟ੍ਰੀਸ਼ਨ ਆਪਣਾ ਪੂਅਰ ਆ, ਅਤੇ ਵੈਦਰ ਕੰਡੀਸ਼ਨ ਕੁਛ ਵੀ ਆ ਹੈ ਨਾ, ਠੀਕ ਆ, ਉਹਦੇ ਵਿੱਚ ਇਨਫੈਕਸ਼ਨ ਐਂਡ ਅਦਰ ਟਰੋਮਾ ਜੋ ਵੀ ਆ ਉਹਦੇ ਲਈ ਇਹ ਯੂਜ਼ ਕੀਤੀ ਜਾਂਦੀ ਹੈ ਥੈਰੇਪੀ, ਆਪਾਂ ਨੂੰ ਦੱਸਿਆ ਦਾ ਯੂਜ਼, ਠੀਕ ਆ। ਆਪਾਂ ਇੱਕ ਵਾਰੀ ਯੂਜ਼ ਮਾਇੰਡ 'ਚ ਰੱਖਣਾ ਕਦੇ ਕਦੇ ਲਈ, ਦਾ ਇਨਸਰਸ਼ਨ ਆਫ ਨੀਡਲਸ ਇਨ ਟੂ ਦਾ ਸਕਿਨ ਐਂਡ ਦੈਨ ਐਨਰਜੀ ਚੈਨਲਸ ਹੈਲਪ ਟੂ ਸਟੀਮੂਲੇਟ ਦਾ ਬੋਡੀਜ਼ ਓਵਨ ਹੀਲਿੰਗ ਰਿਸਪੋਂਸ ਟੂ ਰੀਸਟੋਰ ਇਟਸ ਨੈਚੁਰਲ ਬੈਲੈਂਸ, ਠੀਕ ਆ। ਇਹ 'ਚ ਆਪਾਂ ਨੂੰ ਉਹਨੇ ਐਨਰਜੀ ਦੱਸਿਆ ਕਿ ਜਿਹੜੇ ਐਨਰਜੀ ਨੂੰ ਕਿੱਦਾਂ ਰੀਬੈਲੈਂਸ ਕੀਤਾ ਜਾਂਦਾ। ਅਕੂਪੰਚਰ ਹੈਜ਼ ਓਵਰ 3000 ਈਅਰਸ ਆਫ ਓਲੰਪੀਕਲ ਐਵੀਡੈਂਸ ਟੂ ਸਪੋਰਟ ਇਟਸ ਐਫੀਕੇਸੀ, ਇਟਸ ਪ੍ਰੋਪਰਲੀ ਦਾ ਮੋਸਟ ਇਫੈਕਟਿਵ ਵੇ ਟੂ ਟ੍ਰੀਟਿੰਗ ਦਾ ਡਿਵਰਸ ਰੇਂਜ ਆਫ ਕੰਡੀਸ਼ਨਸ, ਠੀਕ ਆ। ਉਹ ਕਹਿੰਦੇ ਇਹ ਮਤਲਬ ਕਿ ਸਾਲਾਂ ਜਿਹੜਾ 3 ਸਾਲਾਂ ਦਾ ਹੈ ਨਾ ਐਵੀਡੈਂਸ ਆ ਜਿਹੜੀ ਇਹਦੀ ਐਫੀਸ਼ੈਂਸੀ ਨੂੰ ਮਤਲਬ ਦਹਰਾ ਦੱਸਦਾ ਹੈਗਾ ਗਾ ਕਿਹੜੀਆਂ ਡਿਵਰਸ ਰੇਂਜ ਕੰਡੀਸ਼ਨਸ ਲਈ ਆ ਇਫੈਕਟਿਵ ਆ, ਠੀਕ ਆ, ਮੋਸਟ ਇਫੈਕਟਿਵ ਆ। ਹੁਣ ਆਪਾਂ ਜਸਟ ਇੰਨੀ ਗੱਲ ਕਰ ਲਈ, ਆਪਾਂ ਦੇਖਦੇ ਹਾਂ ਕੋਈ ਫਲਾਵਰਸ ਦੀ ਕੋਈ ਗੱਲ ਹੋਈ ਸੀ ਆਇਲ ਨਾਲ, ਇਹ ਤਾਂ ਹੋਇਆ ਹੀ ਨਹੀਂ, ਇਹ ਤਾਂ ਬਿਲਕੁਲ ਕੱਟਿਆ ਗਿਆ, ਠੀਕ ਆ। ਆਪਣੇ ਕੋਲ ਥਰਡ ਹੈਗਾ, ਹੁਣ ਆਪਾਂ ਇਹ ਵੀ ਕੱਟ ਦਿੰਦੇ ਹਾਂ। ਇਸ ਬੇਸਡ ਔਨ ਸੈਵਰਲ ਮਲੀਨੀਆ ਆਫ ਓਲੰਪੀਕਲ ਐਵੀਡੈਂਸ, ਦੇਖੋ ਐਵੀਡੈਂਸ ਦੀ ਵੀ ਗੱਲ ਹੋਈ ਸੀ, ਮਲੀਨੀਆ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕੀ ਹਾਂ ਕਿ ਜਿਹੜੀ 1000 ਸਾਲਾਂ ਦੀ ਗੱਲ ਹੋਈ ਹੋਵੇ ਹੈ ਨਾ, ਸੋ ਆਪਣੀ ਉੱਥੇ ਹਜ਼ਾਰਾਂ 'ਚ ਗੱਲ ਹੋਈ ਸੀ, ਹਜ਼ਾਰ ਆਫ ਈਅਰਸ ਦੀ ਗੱਲ ਹੋਈ ਸੀਗੀ, ਐਵੀਡੈਂਸ ਦੀ ਗੱਲ ਹੋਈ ਸੀ। ਸੋ ਆਪਣਾ ਨਾ ਸੀ ਇੱਕ ਵਾਰੀ ਹੋਲਡ ਕਰ ਲੈਂਦੇ ਹਾਂ, ਜਸਟ ਆਪਾਂ ਹੋਰ ਦੇਖ ਲਈਏ ਕਿ ਹੋਰ ਤਾਂ ਨਹੀਂ ਕੋਈ ਮੈਚ ਕਰਦਾ, ਕੀ ਪਤਾ ਇਸ ਤੋਂ ਕੋਈ ਜ਼ਿਆਦਾ ਮੈਚ ਕਰਦਾ ਹੋਵੇ, ਫਿਰ ਆਪਾਂ ਉਹ ਲਾਵਾਂਗੇ। ਇਸ ਬੇਸਡ ਔਨ, ਵੈਸੇ ਇਹ ਮੈਚ ਹੋ ਨਹੀਂ ਸਕਦਾ, ਇੱਕ ਹੀ ਮੈਚ ਹੋਊਗਾ, ਠੀਕ ਆ। ਜੇ ਆਪਣਾ ਹੁਣ ਸੀ ਮੈਚ ਹੋ ਗਿਆ ਤਾਂ ਹੋਰ ਵਾਲਾ ਕੋਈ ਮੈਚ ਨਹੀਂ ਹੋਊਗਾ। ਚਾਈਨੀਜ਼ ਮਸਾਜ ਦੀ ਗੱਲ ਹੋਈ ਸੀਗੀ ਬਟ ਜਪਾਨੀਜ਼ ਦੀ ਨਹੀਂ ਹੋਈ, ਠੀਕ ਆ, ਸੋ ਆਪਣਾ ਇਹ ਵੀ ਕੱਟਿਆ ਗਿਆ। ਮਾਈਗ੍ਰੇਨ ਦੀ ਕੋਈ ਗੱਲ ਨਹੀਂ ਹੋਈ ਸੀਗੀ, ਠੀਕ ਆ। ਹੁਣ ਐਵੀਡੈਂਸ ਇੱਥੇ ਹੈਗਾ, 1000 ਈਅਰਸ ਇੱਥੇ ਹੈਗਾ, ਠੀਕ ਆ। ਹੁਣ ਆਪਣੇ ਕੋਲ ਜਸਟ ਇੱਕ ਵਰਡਸ 'ਤੇ ਗੱਲ ਆ ਗਈ ਹੈ, ਨੈਕਟੋਡਲ ਆਪਣਾ ਕਿਤੇ ਵਰਡ ਨਹੀਂ ਆਇਆ, ਠੀਕ ਹੈ, ਇਸ ਬੇਸਡ ਔਨ ਪਿਓਰਲੀ ਹੈ ਨਾ
ਨੈਕਡੋਟਲ ਕੋਈ ਐਵੀਡੈਂਸ ਨਹੀਂ ਸੀਗਾ, ਜਸਟ ਉਹਨਾਂ ਨੇ ਹਜ਼ਾਰਾਂ ਸਾਲਾਂ ਦੀ ਐਵੀਡੈਂਸ ਦੀ ਗੱਲ ਕੀਤੀ ਹੋਈ ਸੀਗੀ ਬੇਸਡ ਔਨ ਸੈਵਰਲ। ਅਤੇ ਐਮਪੀਕਲ ਐਮਪੀਕਲ ਜਿਹੜਾ ਆਪਣਾ ਸੀਗਾ ਉਹਦੀ ਗੱਲ ਹੋਈ ਸੀਗੀ ਜਿਹੜਾ ਸੀ ਵਿੱਚ ਦਿੱਤਾ ਆਪਾਂ ਨੂੰ, ਨਾ ਕਿ ਨੈਕਡੋਟਲ ਦੀ ਹੋਈ ਸੀ। ਸੋ ਆਪਣਾ ਆਨਸਰ ਆ ਗਿਆ ਸੀ। ਦੇਖੋ ਆਪਾਂ 4 ਕੁਐਸਚਨਸ ਕਰ ਲਏ ਹੈਗੇ ਆ, ਜੇ ਬੱਚਿਆਂ ਨੂੰ ਸਮਝ ਆਈ ਆ, ਤੁਹਾਨੂੰ ਸਭ ਨੂੰ ਸਮਝ ਆਈ ਹੈ ਜਿਹੜੇ ਇਸ ਵੀਡੀਓ ਨੂੰ ਵਾਚ ਕਰਦੇ ਪਏ ਆ, ਤਾਂ ਪਲੀਜ਼ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਐਂਡ ਸ਼ੇਅਰ ਕਰੋ। ਐਂਡ ਕਮੈਂਟ ਸੈਕਸ਼ਨ ਵਿੱਚ ਜੇ ਤੁਹਾਨੂੰ ਕਿਸੇ ਮੋਡਿਊਲ 'ਚ ਜਾਂ ਕਿਸੇ ਇਸ ਕੁਐਸਚਨ ਵਿੱਚ ਕੋਈ ਪ੍ਰੋਬਲਮ ਹੈ ਜਾਂ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛ ਸਕਦੇ ਹਾਂ, ਮੈਂ ਡੈਫੀਨੇਟਲੀ ਰਿਪਲਾਈ ਕਰੂੰਗੀ। ਥੈਂਕਸ ਫੋਰ ਵਾਚਿੰਗ।